1933 को वर्ल्ड में कैंसर डे 4 फरवरी को मनाने के लिए रिवाइज चालू की गई थी। कैंसर एक ऐसी बीमारी है जिसका नाम सुनते ही लोग थरथरा जाते हैं और सोच में पड़ जाते हैं कि अब ये बीमारी कभी ठीक नहीं होगी। लेकिन कई दशक हो गए हैं इस बीमारी को ठीक करने के लिए जो साइंटिस्ट हैं डॉक्टर हैं रात दिन लगे हुए हैं कि इस इलाज बीमारी है जो जिसका इलाज नहीं हो सकता, इसका हम इलाज ढूंढ के रहेंगे और इसका धीरे धीरे इलाज ढूंढा भी जा रहा है। और ये कैंसर डे इसीलिए मनाया जाता है कि लोगों में मनोबल पैदा किया जाए कि डरने की बात कोई नहीं, एक दिन आप इससे निजात पा जाओगे, इस रोग से ठीक हो जाओगे। और दुनिया में कई लोग हिस्ट्री बन चुके हैं जिन्होंने कैंसर पर विजय पा ली है। आज इसी पर हम चर्चा करेंगे। DMC हॉस्पिटल में खड़े हैं जहाँ पर कैंसर डे मनाया जा रहा है और डॉक्टरों से हम बातचीत करेंगे। अभी हम कुछ झलकियाँ लेते हैं प्रेस कॉन्फ्रेंस की। अच्छा मेजर डिसीजन भी बन गया स्मोकिंग एंड द रिपोर्ट। हां जी, तो बाकी तो पता है जो अपन वहां करने हैं पराली जानी है कोई बहुत रीजन वाटर जो हो रहे हैं जो अपना पानी लड़े कंट्रोल कर रहे हैं ये मेजर चार्ज है। गले दा ते जी फेफड़े दा मेनली गले दा सब तो पता गले दा मौत हां जी डॉक्टर साहब कहते नॉन वेज भी लेते स्मोकिंग भी करते ते वेजिटेरियन आ सर्जरी भी है ਪਿਛਲੇ ਸਮੇਂ ਚ ਇਹਦੀ ਕਿਉਰ ਰੇਟ ਵਧੀ ਹੈ ਪੇਸ਼ੈਂਟ ਜਲਦੀ ਸਾਹਮਣੇ ਆਉਂਦੇ। ਹਾਂ ਹਾਂ ਡੈਫੀਨਿਟ ਬਲਕਿ ਮੇਰੇ ਕੋਲ ਤੇ ਮੈਂ ਤੁਹਾਨੂੰ ਕੀ ਕਹਾਂ ਵੀ ਤਕਰੀਬਨ ਮਹੀਨੇ ਦੇ 10-15 ਤਾਂ ਸਾਡੇ ਕੋਲੇ ਜਾਨੇ ਪਿਓਰਲੀ ਨਾਨ ਕੈਂਸਰ ਯੰਗ ਲੜਕੀਆਂ ਆਉਂਦੀਆਂ ਨੇ ਸਿਰਫ ਡਰ ਦੇ ਵਜੋਂ ਵੀ ਮੇਰੀ ਬ੍ਰੈਸਟ ਕੱਢ ਦੀ ਹੈਗੀ ਕੁਝ ਹੁੰਦਾ ਕੁਝ ਵੀ ਨਹੀਂ ਹੁੰਦਾ 24 ਸਾਲ ਦੀਆਂ 25 ਸਾਲ ਦੀਆਂ ਨਾ ਕੁਝ ਵੀ ਨਹੀਂ ਹੁੰਦਾ ਸੋ ਅਵੇਅਰਨੈਸ ਤਾਂ ਜ਼ਰੂਰ ਵਧੀ ਹੈ ਇਹਦੇ ਕੋਲ ਨੋ ਡਾਊਟ जैसा भी हमने देखा प्रेस कॉन्फ्रेंस में डॉक्टर साहब अलग अलग अपने विचार दे रहे हैं कैंसर के बारे। कैंसर के प्रति जागरूकता बहुत ज़रूरी है और जो पत्रकार हैं उनसे सवाल पूछ रहे हैं इसके बारे कि ये कैंसर क्या चीज़ है और डॉक्टर उनको जवाब दे रहे हैं। अभी डॉक्टर साहब बाहर आएंगे तो उनसे हम कुछ सवाल पूछेंगे कि जनता को इसके प्रति कैसे जागरूक किया जा सकता है, इसको कैसे रोका जा सकता है जो कैंसर है, इसके बारे में हम अभी कुछ सवाल पूछेंगे उनसे। कैंसर बारे थोड़ा कुछ पता केड़ी बीमारी होती है? कैंसर बारे हूँ सानू इन्ना तो पता नहीं है जी। हाँ, बीमारी क्यों हो जाती है, कितना होती है, की चीज़ है? इन्नी नॉलेज तो है नहीं जी सानू वैसे। कैंसर कहते कि वैसे कैंसर जिसे किसी फोड़ा हो जाए उन्होंने कैंसर कह देंगे ने, जो कि गलती हो जाए इतने उन्होंने TV वगैरह कह देंगे ने ज्यादा। हाँ जी, थोनू ये बारे कैंसर की चीज़ हैगी है, अजकल क्यों ज़्यादा हो रही है? हाँ सर, कैंसर तो कोई नवी चीज़ नहीं हैगी सर, तो सदियों तो पुरानी बीमारी हैगी है, पर हूँ लाइमलाइट भी जिस करके आ रही है कि क्योंकि हूँ केसिस बढ़ रहे हैं। केसिस वधन का मेन कारण यह है कि आबादी बहुत बढ़ रही हैगी है, लाइफ मतलब एक्सप्लोजन जो पॉपुलेशन एक्सप्लोजन वो हो रहा है, अर्ली डिटेक्शन हो रही हैगी है, तो हूँ ट्रीटमेंट आ रही हैगी, इस करके सर्वाइवल भी बढ़ता पाया। इस करके इन जनरल आप कही कि पेशेंट देखने के बहुत ज़्यादा हो गए हैं, इस करके लाइमलाइट के आई हुई है। नर्स तुम क्या कहना चाहते हो बारे? सो कैंसर बेसिकली बीमारी तो यही है कि खराब सैल शरीर च ज़्यादा मात्रा च बनी जाते हैं तो वो कैंसर का रूप ले लेंगे। कारण वो बहुत सारे हैं, ज़्यादातर जनता को पता है जिवें तंबाकू शराब नाल कुछ इन्फेक्शन है जिन्हां नाल कैंसर हो सकता है, प्लस साडा लाइफ स्टाइल खाना पीना और एक्सरसाइज की कमी, ये सब कारण है जिदे नाल कैंसर वधदा है। प्लस जिदा एज वधदी जांदी है पेशेंट की किसी भी बंदे की उहदा कैंसर का रिस्क वध जांदा और साडी लाइफ एक्सपेक्टेंसी हुण वध रही है। पब्लिक कहना चाहोगे तुसीं इस बारे मैसेज देना चाहोगे?
ਜੋ ਚੀਜ਼ਾਂ ਨਾਲ ਰਿਸਕ ਫੈਕਟਰ ਜ਼ਿਆਦਾ ਹੈਗੇ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ, ਜਿਵੇਂ ਕਿ ਸਿਗਰਟ ਸਮੋਕ, ਸਿਗਰਟ ਤੋਂ ਇਲਾਵਾ ਚਲੋ ਸਿਗਰਟ 'ਤੇ ਜਿਹੜੇ ਪੀਂਦੇ ਲੋਕ, ਐਕਸਰਸਾਈਜ਼ ਔਰ ਡਾਇਟ ਦਾ ਧਿਆਨ, ਆਪਣੀ ਸਵਸਥ ਡਾਇਟ ਹੋਣੀ ਚਾਹੀਦੀ ਔਰ ਐਕਸਰਸਾਈਜ਼ ਕਿਸੇ ਵੀ ਰੂਪ 'ਚ ਕੋਈ ਨਾ ਕੋਈ ਐਕਸਰਸਾਈਜ਼ ਕਰਦੇ ਰਹੇ। ਪੋਲਿਊਸ਼ਨ ਜਿਹੜਾ ਹੈਗਾ ਅੱਜ ਕੱਲ੍ਹ ਬਹੁਤ ਵੱਧਦਾ ਪਿਆ, ਇਹਦੇ ਵੀ ਕੋਈ ਕਾਰਨ ਹੈਗਾ? ਬਿਲਕੁਲ ਜੀ, ਪੋਲਿਊਸ਼ਨ ਦੇ ਨਾਲ ਵੀ ਕੈਂਸਰ ਦੀ ਬੜੀ ਮਾਤਰਾ ਦੇਖੇ ਗਈ, ਬੜੇ ਕਾਮਨ ਕਿਸਮ ਦੀ ਪਾਣੀ ਦੇ ਵਿੱਚ ਸਾਡੇ ਦਾ ਆਮ, ਜਿੱਦਾਂ ਹੁਣ ਡਾਕਟਰ ਬਰਾੜ ਨੇ ਵੀ ਦੱਸਿਆ ਕਿ ਉਹ 'ਚ ਵਿੱਚ ਨਿਕਲ ਵਿੱਚ ਮਿਲਣ ਕਰਕੇ ਕਾਫੀ ਜ਼ਿਆਦਾ ਕੈਂਸਰ ਹੋ ਜਾਂਦੇ। ਸੋ ਪੋਲਿਊਸ਼ਨ ਇੱਕ ਬੜਾ ਮੁੱਖ ਕਾਰਨ ਹੈਗਾ ਕੈਂਸਰ ਹੋਣ ਦਾ ਵਿੱਚ, ਸਾਡੇ ਸਮਾਜ ਦੇ ਵਿੱਚ ਔਰ ਸਾਡੇ ਕਈ ਰਬੜ ਵਗੈਰਾ ਜਿਹੜੇ ਕੈਮੀਕਲ ਵਗੈਰਾ ਹੁੰਦੇ ਉਹਨਾਂ ਨਾਲ ਵੀ ਕਹਿੰਦੇ ਕੈਂਸਰ ਹੋ ਜਾਂਦਾ, ਜਿਹੜੀ ਚੀਜ਼ ਦੀ ਅਡਿਕਸ਼ਨ ਹੋ ਜਾਂਦੀ ਹੈ। ਹਾਂਜੀ, ਇਹ ਸਭ ਕੈਮੀਕਲ ਦਾ ਹੀ ਕਾਫੀ ਰੋਲ ਹੈ ਅਤੇ ਮੇਰਾ ਬੇਸਿਕਲੀ ਬਲੱਡ ਕੈਂਸਰ ਦਾ ਏਰੀਆ ਹੈਗਾ ਅਤੇ ਆਪਾਂ DMC 'ਚ ਨਵਾਂ ਬਲੱਡ ਕੈਂਸਰ ਡਿਪਾਰਟਮੈਂਟ ਸ਼ੁਰੂ ਕੀਤਾ, ਪੂਰਾ ਬਲੱਡ ਕੈਂਸਰ ਅਤੇ ਬੋਨ ਮੈਰੋ ਟ੍ਰਾਂਸਪਲਾਂਟ ਆਪਾਂ ਸ਼ੁਰੂ ਕੀਤਾ ਅਤੇ ਮੈਂ ਉਸੇ ਬਾਰੇ ਹੀ ਕਹੂੰਗਾ ਕਿ ਜਦੋਂ ਵੀ ਬਲੱਡ ਕੈਂਸਰ ਦਾ ਸ਼ੱਕ ਹੁੰਦਾ ਉਹਦੀ ਟ੍ਰੀਟਮੈਂਟ ਹਮੇਸ਼ਾ ਐਮਰਜੈਂਸੀ 'ਚ ਕਰਨੀ ਚਾਹੀਦੀ ਹੈ, ਕਿਉਂਕਿ ਕਈ ਬਲੱਡ ਕੈਂਸਰ ਆਪਾਂ 80-90% ਰਿਜ਼ਲਟ ਵੀ ਦੇਖ ਸਕਦੇ ਹਾਂ, ਪੇਸ਼ੈਂਟ ਠੀਕ ਹੋ ਸਕਦੇ ਆ। ਪੇਸ਼ੈਂਟ ਤੋਂ ਪੁੱਛਿਆ ਵੀ ਕਿਵੇਂ ਚਾਲੂ ਹੋਇਆ ਸੀ ਬਲੱਡ ਕੈਂਸਰ, ਕਿਵੇਂ ਥੋੜ੍ਹਾ ਦੱਸੋ। ਬਲੱਡ ਕੈਂਸਰ ਦੋ ਤਰ੍ਹਾਂ ਦੇ ਹੁੰਦੇ, ਇੱਕ ਤਾਂ ਹੁੰਦਾ ਕਿ ਜੈਨੇਟਿਕ, ਜਿਵੇਂ ਮੈਡਮ ਨੇ ਕਿਹਾ ਜੈਨੇਟਿਕ ਕਾਰਨ ਹੁੰਦੇ ਉਹ ਸਾਡੇ ਕੰਟਰੋਲ 'ਚ ਨਹੀਂ ਹੁੰਦੇ, ਕਈ ਹੋਰ ਹੁੰਦੇ ਆ ਕਿ ਯੂਜੁਅਲੀ ਡਾਇਰੈਕਟ ਲਿੰਕ ਨਹੀਂ ਹੁੰਦਾ, ਜਿਵੇਂ ਸਿਗਰਟ ਕਰਕੇ ਲੰਗ ਕੈਂਸਰ ਹੁੰਦਾ, ਬਲੱਡ ਕੈਂਸਰ ਦਾ ਡਾਇਰੈਕਟ ਲਿੰਕ ਨਹੀਂ ਹੁੰਦਾ, ਕਈ ਵਾਰ ਹੁੰਦਾ ਕੋਈ ਨਾ ਕੋਈ ਇਨਫੈਕਸ਼ਨ ਹੋ ਜਾਂਦਾ, ਕੈਮੀਕਲ ਰੇਡੀਏਸ਼ਨ ਕਰਕੇ ਬਲੱਡ ਕੈਂਸਰ ਹੋ ਸਕਦਾ, ਪਰ ਯੂਜੁਅਲੀ ਇਹ ਇਕਦਮ ਤੋਂ ਸਡਨਲੀ ਕੁਛ ਦਿਨਾਂ ਦੇ ਅੰਦਰ ਹੀ ਸ਼ੁਰੂ ਹੁੰਦੇ ਹੈ, ਤਾਂ ਉਨੀ ਤੇਜ਼ੀ ਨਾਲ ਸਾਨੂੰ ਟ੍ਰੀਟਮੈਂਟ ਸਹੀ ਤਰ੍ਹਾਂ ਕਰਨਾ ਪੈਂਦਾ ਇਹਦੇ ਲਈ। ਕੈਂਸਰ ਡੇ ਸਾਰੀ ਦੁਨੀਆ 'ਚ ਮਨਾਇਆ ਜਾ ਰਿਹਾ, ਆਪਾਂ ਵੀ ਇੱਥੇ ਮਨਾ ਰਹੇ ਹੈਗੇ ਹਾਂ, ਅਤੇ ਪਬਲਿਕ ਨੂੰ ਅਵੇਅਰਨੈਸ ਲਈ ਆਪਾਂ ਕੀ ਕਹਿਣਾ ਚਾਹੁੰਦੇ ਹਾਂ ਵੀ ਕਿਹੜੀ ਚੀਜ਼ ਦੇ ਵਿੱਚ ਆਪਾਂ ਨੂੰ ਇੰਟਰਸਟ ਰੱਖਣਾ ਚਾਹੀਦਾ ਵੀ ਸਾਨੂੰ ਕੈਂਸਰ ਨਾ ਹੋਵੇ, ਯਾਨੀ ਕਿ ਕਿਸੇ ਤੋਂ ਅਵੋਇਡ ਕਰਨਾ ਚਾਹੀਦਾ ਕੈਂਸਰ ਨਾ ਹੋਵੇ, ਇਹ ਥੋੜ੍ਹਾ ਦੱਸੋ ਤਾਂ ਇਹਦੇ ਬਾਰੇ। ਦੇਖੋ ਜੀ, ਇੱਕ ਤਾਂ ਸਮੋਕਿੰਗ ਨਹੀਂ ਕਰਨੀ ਚਾਹੀਦੀ, ਸਮੋਕਿੰਗ ਜਿਹੜਾ ਹੈ ਤੰਬਾਕੂ ਕਿਸੇ ਵੀ ਫੋਰਮ ਵਿੱਚ, ਚਾਹੇ ਸਮੋਕਿੰਗ ਹੋਏ ਚਾਹੇ ਤੁਸੀਂ ਉਹਨੂੰ ਖਾਣ ਵਿੱਚ ਯੂਜ਼ ਕਰੋ, ਉਹ ਹਰੇਕ ਫੋਰਮ ਵਿੱਚ ਗੰਦੀ ਚੀਜ਼ ਹੈ। ਵਨ ਆਫ ਦਾ ਲੀਡਿੰਗ ਕੋਜ਼ ਆਫ ਕੈਂਸਰਸ ਹੈਗਾ ਜੀ ਉਹ, ਮੇਲਸ ਵਿੱਚ ਵੀ ਫੀਮੇਲਸ ਵਿੱਚ ਵੀ, ਮੂੰਹ ਦਾ, ਗਲੇ ਦਾ ਜਿੰਨਾ ਵੀ ਕੈਂਸਰ ਹੁੰਦਾ ਉਹਦੇ ਨਾਲ ਹੁੰਦਾ। ਦੂਜੀ ਚੀਜ਼ ਜਿਹੜੀ ਆਉਂਦੀ ਹੈ ਉਹ ਆਉਂਦੀ ਹੈ ਜੀ ਐਲਕੋਹਲ, ਐਲਕੋਹਲ ਵੀ ਅਵੋਇਡ ਕਰਨਾ ਚਾਹੀਦਾ, ਜਦ ਤੱਕ ਹੋ ਸਕੇ ਉਹ ਨਾ ਲਓ, ਠੀਕ ਹੈ। ਇਹ ਦੋ ਚੀਜ਼ਾਂ ਅਤੇ ਲਾਈਫ ਸਟਾਈਲ, ਇੱਕ ਅੱਛਾ ਲਾਈਫ ਸਟਾਈਲ ਮੇਨਟੇਨ ਕਰੋ ਜੀ, ਐਕਸਰਸਾਈਜ਼ ਕਰੋ ਰੋਜ਼ ਅਤੇ ਆਪਣੇ ਆਪ ਨੂੰ ਫਿੱਟ ਰੱਖੋ, ਯੋਗਾ ਕਰੋ, ਜਿਹਦੇ ਨਾਲ ਕਿ ਤੁਹਾਡਾ ਪੂਰਾ ਬੋਡੀ ਸਟਰਕਚਰ ਜਿਹੜਾ ਉਹ ਇੱਕ ਵੈਲ ਡਿਫਾਈਨ ਤਰੀਕੇ ਨਾਲ ਚੱਲੇ, ਅਤੇ ਕੈਂਸਰ ਫਿਰ ਪ੍ਰੀਵੈਂਟੇਬਲ ਹੈ। ਦੂਜੀ ਜਿਹੜੀ ਇੰਪੋਰਟੈਂਟ ਚੀਜ਼ ਆਦੀ ਹੈ ਤਾਂ ਕਿ ਪ੍ਰੀਵੈਂਸ਼ਨ, ਦੂਜੀ ਚੀਜ਼ ਆਉਂਦੀ ਅਰਲੀ ਡਿਟੈਕਸ਼ਨ, ਆਪਣੇ ਆਪ ਨੂੰ ਸਾਲ ਵਿੱਚ ਐਟਲੀਸਟ ਇੱਕ ਵਾਰੀ ਆਪਣਾ ਚੈੱਕਅਪ ਜ਼ਰੂਰ ਕਰਾਓ, ਜਿਹੜਾ ਪ੍ਰੀਵੈਂਟਿਵ ਚੈੱਕਅਪ ਹੁੰਦਾ। ਅੱਜ ਜੋ ਕੈਂਸਰ ਡੇ ਮਨਾਇਆ ਜਾ ਰਿਹਾ ਹੈ, ਹਮ DMCH ਹੋਸਪਿਟਲ ਮੇ ਖੜੇ ਹਾਂ, ਜਹਾਂ ਪਰ ਵੀ ਕੈਂਸਰ ਕਾ ਟ੍ਰੀਟਮੈਂਟ ਕੀਆ ਜਾਤਾ ਹੈ। ਅਭੀ ਹਮਕੋ ਕੁਛ ਡਾਕਟਰੋਂ ਨੇ ਬਤਾਇਆ ਕਿ ਜ਼ਿਆਦਾਤਰ ਜੋ ਕੈਂਸਰ ਹੋਤਾ ਹੈ ਵੋ ਆਦਮੀ ਕੀ ਅਣਗਹਿਲੀ ਕੇ ਕਾਰਨ ਹੀ ਹੋਤਾ ਹੈ, ਕਿਉਂਕਿ ਵੋ ਖਾਣੇ ਪੀਣੇ ਸੋਨੇ ਬੈਠਨੇ ਮੇ ਆਪਣੀ ਜੋ ਜ਼ਿੰਦਗੀ ਹੈ ਸਹੀ ਢੰਗ ਸੇ ਨਹੀਂ ਜੀਤਾ, ਕਿਉਂਕਿ ਸਭਸੇ ਪਹਿਲੇ ਖਾਣੇ ਪੀਣੇ ਕਾ ਪਰਹੇਜ਼, ਖਾਣਾ ਪੀਣਾ ਕੈਸਾ ਚਾਹੀਏ ਉਸਕੇ ਬਾਰੇ ਹਰ ਇਨਸਾਨ ਕੋ ਪਤਾ ਹੋਣਾ ਚਾਹੀਏ ਕਿ ਮੁਝੇ ਕਿਆ ਖਾਣਾ ਹੈ, ਕੌਨ ਸਾ ਭੋਜਨ ਕਰਨਾ ਹੈ, ਇਸਕੇ ਬਾਰੇ ਸਭੀ ਕੋ ਪਤਾ ਹੈ ਕਿ ਸਾਤਵਿਕ ਭੋਜਨ ਕੈਸਾ ਹੋਤਾ ਹੈ, ਹਮਕੋ ਫਰੂਟ ਲੈਣਾ ਚਾਹੀਏ, ਫਲ ਲੈਣਾ ਚਾਹੀਏ, ਨੋਨ ਵੈਜ ਕਮ ਖਾਣਾ ਚਾਹੀਏ, ਫੈਟਸ ਕਮ ਲੈਣੇ ਚਾਹੀਏ, ਕਈ ਤਰ੍ਹਾਂ ਕੇ ਜੋ ਭੋਜਨ ਹੈ ਨਿਊਜ਼ ਪੇਪਰ ਮੇ ਸੋਸ਼ਲ ਮੀਡੀਆ ਪਰ ਆਪ ਦੇਖ ਸਕਤੇ ਹੈ, ਯੂਟਿਊਬ ਪੇ ਦੇਖ ਸਕਤੇ ਹਮੇ ਕਿਆ ਖਾਣਾ ਚਾਹੀਏ। ਉਸਕੇ ਬਾਅਦ ਹੋਤਾ ਹੈ ਜੋ ਕਿ ਬਾਰ ਬਾਰ ਜੇ ਕਹਤੇ ਹੈ ਸਮੋਕਿੰਗ ਔਰ ਤੰਬਾਕੂ ਖਾਣੇ ਸੇ, ਕੁਛ ਮੇਰੇ ਮਿੱਤਰ ਹੈ ਜੋ ਤੰਬਾਕੂ ਖਾਤੇ ਹੈ ਉਨਕੋ ਕਈ ਵਾਰ ਰੋਕਾ ਹੈ ਯਾਰ ਜੇ ਪਾਨ ਪਰਾਗ ਜੋ ਮਸਾਲਾ ਮਤ ਖਾਏ, ਲੇਕਿਨ ਵੋ ਹਟਤੇ ਨਹੀਂ, ਸੁਬਹ ਸ਼ੁਰੂ ਹੋਤੇ ਹੈ ਔਰ ਸ਼ਾਮ ਤੱਕ, ਕਹਿਣੇ ਕਾ ਮਤਲਬ ਰਾਤ ਤੱਕ ਵੀ ਵੋ ਛੋੜਤੇ ਨਹੀਂ ਹੈ, ਵੋ ਚਬਾਤੇ ਹੀ ਰਹਤੇ ਮੂੰਹ ਮੇ, ਕੁਛ ਨਾ ਕੁਛ ਖਾਤੇ ਹੀ ਰਹਤੇ ਹੈ, ਜਿਸਸੇ ਕਿ ਪਤਾ ਚਲਾ ਹੈ ਕਿ ਮੂੰਹ ਕਾ ਕੈਂਸਰ ਹੋਤਾ ਹੈ, ਲੇਕਿਨ ਵੋ ਹਟਤੇ ਨਹੀਂ ਹੈ, ਉਨਕੇ ਪਰਿਵਾਰ ਵਾਲੇ ਵੀ ਉਨਕੋ ਰੋਕਤੇ ਹੈ, ਦੋਸਤ ਵੀ ਰੋਕਤੇ ਹੈ, ਲੇਕਿਨ ਉਨਕੋ ਜਬ ਲਤ ਲੱਗ ਜਾਤੀ ਹੈ, ਕਿਸੇ ਕੋ ਆਦਤ ਪੜ ਜਾਤੀ ਹੈ, ਵੋ ਛੋੜਤੀ ਨਹੀਂ ਹੈ, ਤੋ ਉਸਕੋ ਕਹਤੇ ਹੈ ਕਿ ਬਾਅਦ ਮੇ ਕੈਂਸਰ ਹੋ ਗਿਆ। ਦਾਰੂ ਪੀਣੇ ਸੇ ਕੈਂਸਰ ਹੋਤਾ ਹੈ, ਸ਼ਰਾਬ ਪੀਣੇ ਸੇ ਕੈਂਸਰ ਹੋਤਾ ਹੈ, ਅੱਜ ਹਮਾਰੇ ਲੁਧਿਆਣਾ ਮੇ ਹਰ ਜਗ੍ਹਾ ਜੋ ਰੈਸਟੋਰੈਂਟ ਬਣ ਚੁੱਕੇ ਉਨਮੇ ਬੀਅਰ ਬਾਰ ਬਣ ਚੁੱਕੇ ਹੈ, ਬਿਸਕੀ ਕੇ ਬਾਰ ਬਣ ਚੁੱਕੇ ਹੈ, ਹਰ ਰੋਜ਼ ਰਾਤ ਕੋ ਨੌਜਵਾਨ ਜਾ ਕੇ ਦਾਰੂ ਲੈਤੇ ਹੈ। ਲੋਕੋ ਕੋ ਹਟਾਨਾ ਤੋ ਕਿਆ ਥਾ ਦਾਰੂ ਸੇ, ਲੋਕੋ ਕੋ ਸਮਝਾਨਾ ਤੋ ਕਿਆ ਥਾ ਕਿ ਹਮ ਦਾਰੂ ਮਤ ਪੀਏ, ਲੇਕਿਨ ਧੀਰੇ ਧੀਰੇ ਇਸਕਾ ਪ੍ਰਚਲਨ ਬੜਤਾ ਜਾ ਰਿਹਾ ਹੈ ਔਰ ਹਰ ਗਲੀ ਮੁਹੱਲੇ ਮੇ ਸ਼ਰਾਬ ਕੇ ਠੇਕੇ ਖੁੱਲ ਚੁੱਕੇ ਹੈ ਔਰ ਰੈਸਟੋਰੈਂਟ ਬਾਰ ਖੁੱਲ ਚੁੱਕੇ ਹੈ ਜਗ੍ਹਾ ਜਗ੍ਹਾ, ਔਰ ਲੋਕ ਬੜੇ ਮਜ਼ੇ ਸੇ ਦਾਰੂ ਪੀਤੇ ਹੈ, ਉਨ੍ਹੇ ਕੋਈ ਪਰਵਾਹ ਨਹੀਂ ਕਿ ਕੱਲ੍ਹ ਕੋ ਕੈਂਸਰ ਹੋਗਾ ਜਾਂ ਕੋਈ ਹੋਰ ਬਿਮਾਰੀ ਹੋਗੀ। ਹਮਾਰੇ ਹਿੰਦੁਸਤਾਨ ਮੇ ਅਰਲੀ ਜੋ ਹਮਾਰੇ ਸਿਮਟਮ ਹੋਤੇ ਹੈ ਕਿ ਹਮ ਕਿਸੇ ਕੋ ਟੈਸਟ ਕਰਾ ਕੇ ਜੇ ਜਾਣ ਸਕੇ ਕਿ ਹਮਾਰੇ ਕੋ ਕੌਨ ਸੀ ਬਿਮਾਰੀ ਹੈ, ਕਿਉਂਕਿ ਹਮਾਰੇ ਜਹਾਂ ਫੈਸਿਲਿਟੀ ਨਹੀਂ ਹੈ, ਮੈਡੀਕਲ ਫਰੀ ਨਹੀਂ ਹੈ,
फॉरेन कंट्री में मेडिकल फ्री है, लोग टेस्ट करवा लेते हैं, फ्री होता है उनका सारा मेडिकल। लेकिन जहाँ मेडिकल फ्री नहीं है, हर कोई आदमी 5-10 हज़ार रुपये खर्चने से डरता है कि मैं पैसे खर्चूंगा तो मेरी जेब से पॉकेट से जाएंगे। तो उसकी जो प्रॉब्लम है सबसे बड़ी, यही है हमारे हिंदुस्तान में कि लोग जो ट्रीटमेंट है कॉस्टली है, सरकारी तरफ से कोई फैसिलिटी नहीं दी जाती, लोग टेस्ट नहीं कराते, चेकअप नहीं कराते, मेडिकल फैसिलिटी ना होने के कारण जब लास्ट स्टेज में कोई बीमारी पहुंच जाती है तभी पता लगता है कि ये कैंसर हो गया, जब और बीमारी हो गई। तो इसलिए हमारे जितना भी हमारा समाज है, लोगों को अवेयरनेस के लिए खाने पीने के परहेज से जितना हम खुद बच सकते हैं हमें बचना चाहिए, और जितना हम लोगों को समझा सकते हैं समझाना चाहिए। डॉक्टर ने कहा कि ये जो कैंसर है ये ट्रीटेबल है, इसको हम ठीक कर सकते हैं और ये ठीक हो भी जाता है, लेकिन जिस कारण जिस वजह से जो होता है वो हमें छोड़नी पड़ेगी। श्रीपाल शर्मा के साथ कैमरामैन जसविंदर।